अस्सलाम वालेकुम जी तमाम दोस्तों ਨੂੰ। और दोस्तों जिमें कि देख रहे हो मैं इस टाइम मौजूद हाँ जी भाई सलीम राम की वर्कशॉप पे और अपने नाल ने जनाब मेरी भाई शकूर अहमद स्पेशलिस्ट बेलारूस यानी कि बेलारूस ਨੂੰ बड़ी अच्छी तरह जानते हैं और बेलारूस का ही ज़्यादा काम करते हैं। और बेलारूस के बारे अज मैं भाई शकूर राम के कोल पूछना चाहना कि अगले दिन एक दोस्त की कॉल मैनू आई सी व्हाट्सएप पे और दोस्त नाल मेरा राबता होया। उन्हों का कोई स्टेयरिंग का मसला सी जिहड़ा हल नहीं हो रहा सी ते उत्थों ना काफ़ी जगह तो उनकी मेनटेनेंस वगैरह कराई है लेकिन उन्हों का मसला हल नहीं हो रहा सी। उन्हें फिर नंबर लिया मेरे को बाई शकूर का और राबता करके बाई शकूर होरी आधा टाइम कढ़ के कीमती वक्त विचों उन्होंने बाहर नूं टाइम दिता है तो इत्थों जाके तकरीबन किन्ना सी बाई शकूर भाई आसिफ साहब जिला बहावलपुर से जी मंडी जजमान शहर से मरोड़ के नज़दीक ठीक हो गया। भाई खालिद उन्होंने नाम से वो आप तो रैशी है कि हैड लुडन दे ठीक हो गया मंडी आसलपुर तो अगे ठीक है। तो उन्होंने दोस्तों का मैं बहुत दिल दिया कराइयां का शुक्र अदा करना सही कि उन्होंने मैंने खिदमत का मौका दिता। जी जी ठीक है ठीक हो गया ये अल्लाह पाक की देन है कि उस्ताद का लकब अल्लाह पाक ने मैंने दिता है लेकिन मैं उन्होंने अगे ਇਹਨੂੰ ਚਲਾ ਰਹੇ ਹਾਂ जी जी ਤਾਂ ਕਿ ਜਿੰਨਾ ਜ਼ਿਆਦਾ ਚੱਲੇਗਾ ਇਹ ਵੀ ਇੱਕ ਸਦਕਾ ਹੈ बिल्कुल ਦੁਆ ਹੈ। बिल्कुल ਹੁਣ ਵੇਖੋ ਉਹਦੀ ਮਜ਼ਦੂਰੀ ਕਿੰਨੀ ਹੈ 1500 ਹੈ जी जी ਲੇਕਿਨ ਇਸ ਚੀਜ਼ ਨੂੰ ਮੱਦੇਨਜ਼ਰ ਨਹੀਂ ਰੱਖਿਆ। जी जी ਅਸੀਂ ਇਹ ਚੀਜ਼ ਨੂੰ ਮੱਦੇਨਜ਼ਰ ਰੱਖੇ ਕਿ ਅੱਲਾਹ ਪਾਕ ਨੇ ਸਾਨੂੰ ਇਸ ਲਾਇਕ ਕੀਤਾ ਹੈ। बेशक ਇੱਥੋਂ ਜਾ ਕੇ ਬਸੀਰਪੁਰ ਤੋਂ ਤਕਰੀਬਨ 350 ਕਿਲੋਮੀਟਰ ਬਣਦਾ ਸਫ਼ਰ जी जी ਠੀਕ ਹੈ। ਉੱਥੇ ਜਾ ਕੇ ਬਈ ਖਾਲਦ ਦੇ ਕਰਕੇ ਉਹਨੂੰ ਮਸਲਾ ਹੈਗਾ ਸੀ ਕਿ ਇਹ ਜਿਹੜੀ ਸਟੀਅਰਿੰਗ ਦੀ ਯੂਨਿਟ ਹੈ जी जी ਇਹਦੇ 'ਚ ਪ੍ਰੋਬਲਮ ਸੀ। अच्छा ਇਹ ਵਾਲ ਨਹੀਂ ਕੱਟ ਰਹੀ ਸੀ ठीक हो गया। ਵਾਲ अच्छा प्रॉब्लम की आ रही सी इनकी खराबी की वजह तो ਇਹਦਾ ਵਿੱਚ ਜਿਹੜਾ ਵਾਲ ਹੁੰਦਾ ਹੈ ਜੀ जी ਉਹ ਤੇਲ ਨਹੀਂ ਕੱਟ ਰਿਹਾ। ਜਦੋਂ ਸਟੀਅਰਿੰਗ ਫੇਰਨੇ ਤੇਲ ਨਹੀਂ ਕੱਟ ਰਿਹਾ ਸੀ सही ਜਿਹਨੇ ਕੋ ਬੈਦਾ ਸੀ ਵਿੱਚ सही ਠੀਕ ਹੈ। ਇੱਥੋਂ ਮੈਂ ਲੈ ਕੇ ਗਿਆ ਯੂਨਿਟ ਰੋਡ ਜਾ ਕੇ ਲਾ ਦਿੱਤੀ। ਟਰੈਕਟਰ ਉਹਨਾਂ ਦਾ 9 ਮਾਡਲ ਸੀ सही ਅਲਹਮਦੁਲਿਲਾ ਜਿਸ ਤਰ੍ਹਾਂ ਲਾਈ ਹੈ ਜੀ ਡਰਾਈਵਰ ਨੇ ਕਿਹਾ ਟਰੈਕਟਰ ਓਕੇ ਹੋ ਗਿਆ। ठीक हो ਲੇਜ਼ਰ ਕਿਰਾਏ ਤੇ ਜਿਹੜਾ ਕਿ ਬਿਲਕੁਲ ਰੇਸ 'ਚ ਕੰਮ ਕਰ ਰਿਹਾ ਸੀ ਉਹ ਵੀ ਉਹਨਾਂ ਦੀ ਪਿਕ ਪੂਰੀ ਹੋ ਗਈ। ਜਿਸ ਉਂਗਲ ਨਾਲ ਉਹ ਸਟੀਅਰਿੰਗ ਫੇਰ ਰਿਹਾ ਸੀ ਉਸੇ ਉਂਗਲ ਨਾਲ ਲੇਜ਼ਰ ਦਾ ਵੀ ਕੰਮ ਕਰ ਰਿਹਾ। अच्छा भाई होरी फिर मेरे नाल राबता भी किया सी बड़े खुश हो रहे सी भी आसिफ भाई थोड़ी बड़ी मेहरबानी है भाई शकूर ने सानू टाइम दिता है। मैं भाई खालद या ਉਹਨਾਂ ਦੇ ਛੋਟੇ ਭਾਈ ਮਨਵਰ ਸਾਹਿਬ ਹੈਡ ਲੁਡਨ ਤੋਂ ਅਗਰ ਮੇਰੀ ਵੀਡੀਓ ਦੇਖ ਰਹੇ ਨੇ ਤੇ ਮੈਂ ਉਹਨਾਂ ਦਾ ਬਹੁਤ ਦਿਲ ਦੀਆਂ ਕਰਾਈਆਂ ਦਾ ਸ਼ੁਕਰ ਅਦਾ ਕਰਨਾ ਕਿ ਮੈਨੂੰ ਉਹਨਾਂ ਨੇ ਇੰਨੀ ਦੂਰ ਬੁਲਾ ਕੇ ਤੇ ਮੈਨੂੰ ਖਿਦਮਤ ਦਾ ਮੌਕਾ ਦਿੱਤਾ ਔਰ ਮੈਨੂੰ ਇਸ ਲਾਇਕ ਸਮਝਿਆ जी शुक्रिया इंशाल्लाह। अगर किसी दोस्त ਨੂੰ ਖਾਸ ਕਰ ਰੂਸੀ ਬਲਾਰਸ और भाई शकूर वैसे भी ਆਪਣੀਆਂ ਜਿਹੜੀਆਂ ਵੀਡੀਓ ਪਹਿਲੇ ਗਈਆਂ ਨੇ ਨਾ ਉਹਨਾਂ ਤੋਂ ਕਾਫੀ ਲੋਕਾਂ ਦਾ ਫਾਇਦਾ ਹੋਇਆ ਹੈ ਔਰ ਫਾਇਦਾ ਹੋ ਰਹੀ ਹੈ ਔਰ ਇਹ ਇੱਕ ਸਦਕਾ ਜਾਰੀ ਹੈ ਤੇ ਇਨਸ਼ਾਅੱਲਾ ਇਸ ਤਰ੍ਹਾਂ ਦੀਆਂ ਵੀਡੀਓ ਦੋਸਤੋ ਇਹ ਮੇਰੇ ਚੈਨਲ ਤੇ ਆਉਂਦੀਆਂ ਰਹਿਣਗੀਆਂ ਭਾਈ शकूर ਦੀਆਂ। ਤੇ ਵੀਡੀਓ ਮਜ਼ੀਦ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਅਗਰ ਕਿਸੇ ਦੋਸਤ ਨੂੰ ਮੇਰੇ ਨਾਲ ਕਿਸੇ ਮਸ਼ਵਰੇ ਦੀ ਜ਼ਰੂਰਤ ਹੈ ਕਿਸੇ ਕੰਮ ਦੇ ਬਾਰੇ ਪੁੱਛਣਾ ਹੈ ਤੇ ਮੇਰਾ ਇਸ ਵੀਡੀਓ ਤੋਂ ਉੱਤੇ ਨੰਬਰ ਚੱਲ ਰਹੀ ਹੈ ਮੋਬਾਈਲ ਨੰਬਰ ਤੋਂ ਤੁਸੀਂ ਮੇਰੇ ਨਾਲ ਰਾਬਤਾ ਕਰ ਸਕਦੇ ਜੇ। ਇਨਸ਼ਾਅੱਲਾ ਤੁਹਾਨੂੰ ਕੋਈ ਮਸਲਾ ਪ੍ਰੋਬਲਮ ਕੰਮ 'ਚ ਨਹੀਂ ਮਿਲੇਗੀ। ਜੀ ਸ਼ੁਕਰੀਆ। ਤੇ ਭਾਈ शकूर ਦੇ ਨੰਬਰ ਤੇ ਤੁਸੀਂ ਰਾਬਤਾ ਕਰ ਸਕਦੇ ਹੋ, ਮਜ਼ੀਦ ਪੁੱਛ ਦੱਸ ਸਕਦੇ ਹੋ ਤੇ ਮੈਨੂੰ ਜਨਾਬ ਇਜਾਜ਼ਤ ਦਿਓ। ਇਨਸ਼ਾਅੱਲਾ ਮਿਲਦੇ ਹਾਂ ਜੀ ਅਗਲੀ ਵੀਡੀਓ ਨਾਲ। ਰੱਬ ਰਾਖਾ ਜਿੰਨੇ ਵਸਦੇ ਰਹੋ।